देश दे विच मोदी दी सरकार सी, पंजाब दे विच बादल साहब दी और बीजेपी दी सरकार सी, हरियाणे च बीजेपी दी सरकार सी। मसला क्यों नहीं हल किया? हुण कादियां कोर कमेटी दियां मीटिंगां करदे आ? साडे लई जिम्मेवार ने उह। असीं तां 1.5 साल पहलां आए हां। असीं तां ना नहर पटाउण वाले, ना नहर कढ़न वाले, ना नहर दा मता पाउण वाले। ਇਹ ਅਕਾਲੀ ਕਾਂਗਰਸੀਆਂ ਨੇ ਸਾਡੀ ਨਹਿਰ ਪਟਾਈ, ਬੀਜੇਪੀ ਨਾਲ ਸੀਗੀ, ਇਹਨਾਂ ਨੇ ਪਟਾਈ, ਇਹਨਾਂ ਨੇ ਸਭ ਕੁਝ ਕੀਤਾ। ਸਰ ਪੰਜਾਬ ਦੇ ਲੋਕ ਜਿਹੜੇ ਆ, ਜਿਹੜੇ ਸਿੱਖ ਨੇ, ਇਹ ਤਾਂ 5000 ਪੁਰਾਣਾ ਇਤਿਹਾਸ ਜਿਹੜਾ ਉਹ ਨਹੀਂ ਭੁੱਲੇ। ਅਤੇ ਐਸ ਵਾਈ ਐਲ ਤੇ 77 ਦੇ ਵਿੱਚ ਸ਼ੁਰੂ ਹੋਇਆ ਮਸਲਾ, 76 ਦੇ ਵਿੱਚ ਜਦੋਂ ਇੰਦਰਾ ਗਾਂਧੀ ਨੇ ਕੀਤਾ, ਇਹ 76 ਦੇ ਵਿੱਚ, ਅਜੇ ਤਾਂ 50 ਸਾਲ ਹੋਏ, ਇਹ ਕੋਈ ਨਹੀਂ ਭੁੱਲਦਾ। ਸਰ ਇਹ ਬਾਦਲ ਕਿਆਂ ਦੀਆਂ ਹੱਥਾਂ ਨਾਲ ਦਿੱਤੀਆਂ, ਪੰਜਾਬ ਦੇ ਸਿੱਖ ਅਤੇ ਕਿਸਾਨ ਮੂੰਹ ਨਾਲ ਖੋਲ ਰਹੇ ਹੋ। ਇਕਦਾਰ ਨੇ ਇਹਨਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ। ਔਰ ਮੀਟਿੰਗਾਂ ਕਰਨ ਦਾ ਕੀ ਫਾਇਦਾ? ਸਰ ਜਦੋਂ ਮੀਟਿੰਗਾਂ ਕਰਨੀਆਂ ਸੀਗੀਆਂ ਉਦੋਂ ਤਾਂ ਕੀਤੀਆਂ ਨਹੀਂ, ਉਦੋਂ ਤਾਂ ਸਰ ਜਦੋਂ ਲੋੜ ਸੀਗੀ ਉਦੋਂ ਮੀਟਿੰਗਾਂ ਕਰਦੇ, ਉਦੋਂ ਬੀਜੇਪੀ ਸਟੈਂਡ ਲੈਂਦੀ, ਉਦੋਂ ਅਕਾਲੀ ਸਟੈਂਡ ਲੈਂਦੇ, ਉਦੋਂ ਕਾਂਗਰਸ ਸਟੈਂਡ ਲੈਂਦੀ। ਇਹਨਾਂ ਨੇ ਬਣਾਈ ਨਾ ਸਰ, ਸਾਡਾ ਤਾਂ ਤਲਕ ਵਾਸਤਾ ਉਹਦੇ ਨੂੰ ਕਰੋਗੇ। ਸਾਡਾ ਤਲਕ ਵਾਸਤਾ ਸਿੱਧਾ ਜਿਹਾ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਪੰਜਾਬ ਵਿੱਚ। ਸਾਡੇ ਕੋਲ ਨਾ ਪਾਣੀ ਹੈਗਾ, ਨਾ ਅਸੀਂ ਕਿਸੇ ਨੂੰ ਪਾਣੀ ਦੇਣਾ। ਸਾਡੇ ਕੋਲ ਹੈ ਹੀ ਨਹੀਂ, ਦੇਣਾ ਕਿੱਥੋਂ? ਸਰ ਸਾਡੇ ਕੋਲ ਆਪਣੇ ਜੋਗਾ ਪਾਣੀ ਨਹੀਂ। ਇਹ ਜੋ ਮਰਜ਼ੀ ਪ੍ਰਚਾਰ ਕਰੀ ਜਾਣ, ਇਹਨਾਂ ਦੇ ਪ੍ਰਚਾਰ ਦਾ ਕੀ ਬੋਲਿਆ ਜੀ? ਲੱਗਦਾ ਇਹ ਡਰਾਮਾ ਕਰ ਰਿਹਾ। ਜਦੋਂ ਅਮਿਤ ਸ਼ਾਹ ਜੀ ਭਗਵੰਤ ਮਾਨ ਨੇ ਸਾਫ਼ ਕਹਿਤਾ ਕਿ ਪਾਣੀ ਨਹੀਂ ਦਿੱਤਾ ਜਾਵੇਗਾ, ਸਰ ਜੀ 100% ਦੀ 500% ਡਰਾਮਾ ਕਰ ਰਹੇ। ਸਭ ਤੋਂ ਵੱਡਾ ਡਰਾਮਾ ਬਿਕਰਮਜੀਤ ਮਜੀਠੀਆ ਦਾ ਪਿਛਲੇ 4-5 ਦਿਨ ਤੋਂ। ਬਿਕਰਮਜੀਤ ਮਜੀਠੀਆ ਜੀ ਅਕਾਲੀ ਦਲ ਦੇ ਲੀਡਰ ਨੇ, ਉਹ ਦੇਖੋ ਕੀ ਡਰਾਮਾ ਕਰ ਰਿਹਾ, ਉਹ ਉਹਨੂੰ ਸਮਝ ਨਹੀਂ ਲੱਗਦੀ। ਉਹ ਤਾਂ ਮੇਰੇ ਖਿਆਲ ਉਦੋਂ ਜੰਮਿਆ ਸੀ ਜਦੋਂ ਉਹਦੇ ਮਾਸੜ ਜੀ ਨੇ, ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ, ਇਹ ਜਿਹੜੀ ਪ੍ਰੋਬਲਮ ਆਈ ਬਿਕਰਮਜੀਤ ਮਜੀਠੀਆ ਦੇ ਮਾਸੜ ਜੀ ਨੇ ਅਤੇ ਉਹਦੇ ਚਾਚਾ ਜੀ ਨੇ, ਅੰਕਲ ਜੀ ਨੇ, ਉਹਨਾਂ ਦੋ ਬੰਦਿਆਂ ਕਰਕੇ। ਉਹਦੇ ਮਾਸੜ ਜੀ ਕੌਣ ਸੀਗੇ? ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਦੇ ਮਾਸੜ ਜੀ ਸੀਗੇ, ਉਹਦੀ ਸਿਸਟਰ ਉੱਧਰ ਗਈ ਆ। ਉਹਦੇ ਅੰਕਲ ਕੌਣ ਨੇ, ਚਾਚਾ ਜੀ ਕੌਣ ਨੇ? ਕੈਪਟਨ ਰਮਿੰਦਰ ਸਿੰਘ, ਜਿਹੜੇ ਉਹਨਾਂ ਦੇ ਪਿਤਾ ਜੀ ਨਾਲ ਪੜ੍ਹਦੇ ਰਹੇ ਕੈਪਟਨ ਸਾਹਿਬ ਦੇ, ਕਈ ਉਹਨਾਂ ਦੱਸਿਆ 3-4 ਪੀੜ੍ਹੀਆਂ ਦੀ ਸਾਂਝ। ਸਮਝਦੇ ਕਿ ਨਹੀਂ ਗੱਲ? ਜਿਹੜੀ ਨਹਿਰ ਦੀ ਸਮੱਸਿਆ, ਸਰ ਇਹ ਸਮੱਸਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਔਰ ਕੈਪਟਨ ਅਮਰਿੰਦਰ ਸਿੰਘ ਨੇ ਕ੍ਰੀਏਟ ਕੀਤੀ, ਜਾਣ ਬੁੱਝ ਕੇ ਕ੍ਰੀਏਟ ਕੀਤੀ। ਔਰ ਜਿਹੜੇ ਕਪੂਰੀ ਦੇ ਵਿੱਚ ਇੰਦਰਾ ਗਾਂਧੀ ਕੋਲ ਚਾਂਦੀ ਦੀਆਂ ਕਈਆਂ ਨਾਲ ਜਿਹੜੇ ਟੱਪ ਲਵਾਏ ਸਰ, ਉਹ ਟੱਪ ਨਹੀਂ ਲੱਗੇ, ਪੰਜਾਬ ਦੇ ਹਜ਼ਾਰਾਂ ਲੋਕ ਵਿਚਾਰੇ ਉਹਨਾਂ ਦਾ ਪਾਣੀ ਤਾਂ ਗਿਆ ਨਹੀਂ, ਐਸ ਵਾਈ ਐਲ ਦੇ ਵਿੱਚ ਲੋਕਾਂ ਦਾ ਖੂਨ ਗਿਆ। ਹੁਣ ਡਰਾਮੇ ਕਰਦੇ ਫਿਰਦੇ ਲਓ, ਹੁਣ ਉੱਦਾਂ ਕਹੀ ਜਾਂਦੇ ਲਾ ਬਿਕਰਮਜੀਤ ਮਜੀਠੀਆ ਕਿਦਾ ਸਾਡੀਆਂ ਲਾਸ਼ਾਂ ਤੋਂ ਜਾਊਗੀ, ਉਹ ਤੇਰਾ ਮਾਸੜ ਲੋਕਾਂ ਦੀਆਂ ਨਾ ਲਾਸ਼ਾਂ ਦੇ ਉੱਤੇ ਚੜ੍ਹ ਚੜ੍ਹ ਕੇ ਰਾਜ ਕਰਦਾ ਰਿਹਾ, ਤੇਰੇ ਮਾਸੜ ਕਰਕੇ ਜਵਾਬ ਦੇ, ਤੇਰੇ ਮਾਸੜ ਦੇ ਚਾਚੇ ਨੇ ਇਹ ਐਸ ਵਾਈ ਐਲ ਬਣਾਈ, ਮੇਰਾ ਦੋਸ਼ ਹੈ। ਮਜੀਠੀਆ ਪਹਿਲਾਂ ਜਵਾਬ ਦੇਵੇ ਕਿ ਬਾਦਲ ਸਾਹਿਬ ਨੇ 78 ਦੇ ਸਭ ਤੋਂ ਪਹਿਲਾਂ ਇਹ ਮਤਾ ਪਾਇਆ, ਦੇਵੀ ਲਾਲ ਨੇ ਉਦੋਂ ਵਿਧਾਨ ਸਭਾ ਦੇ ਵਿੱਚ ਅਨਾਊਂਸ ਕੀਤਾ ਕਿ ਸਭ ਤੋਂ ਮਤਲਬ ਜਿਹੜਾ ਜੀ ਮੇਰੇ ਦੋਸਤ ਨੇ ਬਾਦਲ ਸਾਹਿਬ, ਉਹਨਾਂ ਨੇ ਇਹ ਮੰਨ ਲਿਆ ਕਿ ਅਸੀਂ ਐਸ ਵਾਈ ਐਲ ਨਹਿਰ ਬਣਾਵਾਂਗੇ। ਭਗਵੰਤ ਮਾਨ ਨੂੰ ਉੱਦਾਂ ਹੀ ਕੋਸੀ ਜਾਂਦੇ, ਸਭ ਤੋਂ 1.5 ਸਾਲ ਹੋਏ ਆ, ਨਾ ਹੀ ਮਤੇ ਪਾਉਣ ਵਾਲੇ, ਨਾ ਹੀ ਨਹਿਰ ਪਟਾਉਣ ਵਾਲੇ। ਨਹਿਰ ਟੱਪ ਕਿੰਨੇ ਲਾਏ? ਪਹਿਲਾਂ ਬਾਦਲ ਸਾਹਿਬ ਨੇ ਮਤੇ ਪਾਏ ਕਿ ਅਸੀਂ ਜੀ ਨਹਿਰ ਪਟਾਉਣ ਲਈ ਤਿਆਰ ਹਾਂ। ਸਭ ਤੋਂ ਵੱਡਾ ਗਦਾਰ ਪੰਜਾਬ ਦੇ ਪ੍ਰਕਾਸ਼ ਸਿੰਘ ਬਾਦਲ, ਜਿਹੜਾ ਮਜੀਠੀਏ ਦਾ ਮਾਸੜ ਹੈ, ਉਦੋਂ ਦਾ ਚਾਚਾ ਕੈਪਟਨ ਅਮਰਿੰਦਰ ਸਿੰਘ, ਉਹ ਜਵਾਬ ਦੇਵੇ ਇਹਨਾਂ ਦੋਵਾਂ ਦਾ। ਭਗਵੰਤ ਮਾਨ ਦੀ ਚਿੰਤਾ ਨਾ ਕਰੇ ਸਰ, ਅਸੀਂ ਆਮ ਕਿਸਾਨ ਦੇ ਪੁੱਤ ਹੈ, ਸਾਨੂੰ ਪਤਾ ਪਾਣੀ ਚਾਹੀਦਾ, ਕੋਈ ਲੈ ਕੇ ਦਿਖਾਵੇ ਪੰਜਾਬ ਦੀ ਇੱਕ ਬੂੰਦ ਵੀ ਪਾਣੀ ਦੀ। ਇਹ ਮਜੀਠੀਆ ਕੀ ਚੀਜ਼ ਹੈ ਜੀ? ਇਹ ਪਹਿਲਾਂ ਆਪਣਾ ਜਵਾਬ ਦੇਵੇ, ਆਪਣਾ ਜਵਾਬ ਦੇ ਬਾਦਲ ਸਾਹਿਬ ਨੇ ਜੋ ਕੀਤਾ, ਆਪਣਾ ਜਵਾਬ ਦੇ ਜੋ ਕੈਪਟਨ ਨੇ ਕੀਤਾ। ਇਹ ਕਹਿੰਦਾ ਮੇਰਾ ਚਾਚਾ ਜੀ ਨੇ, ਅੰਕਲ ਜੀ ਨੇ, ਕਈਆਂ ਚਾਂਦੀ ਦੀਆਂ ਕਿੰਨੇ ਲਿਆਂਦੀਆਂ? ਦੋਵੇਂ ਜਵਾਬ ਉੱਥੇ ਪਿਆ ਰਿਕਾਰਡ ਸਾਰਾ ਸੈਕਟਰੀਏਟ ਦੇ ਵਿੱਚ, ਬਾਦਲ ਸਾਹਿਬ ਨੇ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ 1978 ਦੇ ਵਿੱਚ। ਸਰ ਤੁਸੀਂ ਡਰਾਮੇ ਕਰਦੇ ਹੋ, ਕਦੀ ਨਹਿਰਾ ਪਟਾ ਦਿੰਦੇ ਹੋ, ਕਦੀ ਨੋਟੀਫਿਕੇਸ਼ਨ ਪਾ ਦਿੰਦੇ ਹੋ, ਹੁਣ ਕਹਿੰਦੇ ਸਾਡੇ ਅੱਗੇ ਲਾਸ਼ਾਂ ਘੱਟ ਵੀ ਸੀਗੀਆਂ ਪੰਜਾਬ ਦੀਆਂ, ਤੁਹਾਡਾ ਕੋਈ ਪੁੱਤ ਬਣਾ ਮਰਿਆ? ਪੰਜਾਬ ਦੇ ਹਜ਼ਾਰਾਂ ਪੁੱਤ ਬਣਾ ਤੇ ਕਪੂਰੀ ਦਾ ਮੋਰਚਾ ਲਾ ਕੇ, ਉਹ ਮੋਰਚਾ ਲੱਗਾ ਕਿੱਥੋਂ ਦਾ ਕਿੱਥੇ ਚੱਲ ਗਿਆ? ਫਿਰ ਲਾਸ਼ਾਂ ਦੀ ਗੱਲ ਕਰਦੇ ਹੋ ਤੁਸੀਂ ਯਾਰ, ਕਿਹੜੀਆਂ ਲਾਸ਼ਾਂ ਦੀ ਗੱਲ ਕਰਦੇ ਹੋ? ਹੈਗੇ ਇੰਨੇ ਜੋਗੇ ਸਾਦੀਏ? ਹੈਗੇ ਇੰਨੇ ਜੋਗੇ ਲਾਸ਼ਾਂ ਵਾਲੇ ਪੰਜਾਬ ਦੇ ਪੁੱਤਾਂ ਨੂੰ ਬੁਲਾਉਣ ਵਾਲੇ ਆ? ਸੋ ਮੈਂ ਪੰਜਾਬੀਆਂ ਨੂੰ ਤੁਹਾਡੇ ਥਰੂ ਕਹਿਣਾ ਚਾਹੁੰਦਾ, ਸਰਦਾਰ ਭਗਵੰਤ ਸਿੰਘ ਮਾਨ, ਮਾਸਟਰ ਰਮਿੰਦਰ ਸਿੰਘ ਦਾ ਮੁੰਡਾ, ਉਹਦੀ ਸਰਕਾਰ ਪੰਜਾਬ ਦੇ ਵਿੱਚੋਂ ਇੱਕ ਬੂੰਦ ਵੀ ਪਾਣੀ ਦਾ ਨਹੀਂ ਦੇਵਾਂਗੇ, ਭਾਵੇਂ ਜੋ ਮਰਜ਼ੀ ਹੋ ਜਾਵੇ।
ਜੋ ਮਰਜ਼ੀ ਹੋਵੇ ਸਾਹਿਬ, ਨਾ ਸਾਡੇ ਕੋਲ ਪਾਣੀ ਹੈਗਾ, ਨਾ ਅਸੀਂ ਪਾਣੀ ਦੇਵਾਂਗੇ, ਹੈ ਹੀ ਨਹੀਂ, ਦੇਣਾ ਕਿੱਥੋਂ ਆ ਸਾਡੇ ਕੋਲ ਸਾਹਿਬ, ਪਾਣੀ ਹੈ ਨਹੀਂ। 70% ਆਲਰੇਡੀ ਪਾਣੀ ਪੰਜਾਬ ਦਾ ਬਾਹਰ ਜਾ ਰਿਹਾ, ਤਿੰਨਾਂ ਦਰਿਆਵਾਂ ਦਾ 99% ਪੰਜਾਬ ਦੇ ਵਿੱਚ ਖੇਤੀਬਾੜੀ ਪਾਣੀ ਨਾਲ ਹੁੰਦੀ ਹੈ। ਅਸੀਂ ਨਹਿਰੀ ਪਾਣੀ 'ਚੋਂ 28-28% ਪਾਣੀ ਯੂਜ ਕਰਦੇ, ਬਾਕੀ ਪਾਣੀ ਅਸੀਂ ਟੂਬਲ ਤੋਂ ਲੈ ਰਹੇ। ਸਾਡੇ ਕੋਲ ਪਾਣੀ ਦੇਗਾ, ਅਸੀਂ ਕਿੱਥੋਂ ਦੇਵਾਂਗੇ ਜੀ? ਇਹ ਕੁਝ ਆਦੀਆਂ ਕੁਰਬਾਨੀਆਂ ਕਰ ਜਾਂਦੇ ਆ ਜੀ, ਲੱਛਾਂ ਬਚਾ ਦਿਆਂਗੇ ਜੀ, ਇੱਦਾਂ ਕਰ ਦਿਆਂਗੇ ਜੀ। ਸੋ ਮੇਰੀ ਮਜੀਠੀਆ ਸਾਹਿਬ ਨੂੰ ਬੇਨਤੀ ਹੈ ਕਿ ਪਹਿਲਾਂ ਦੁਨੀਆ ਭਰ ਦੇ ਸਿੱਖਾਂ ਨੂੰ ਅਤੇ ਕਿਸਾਨਾਂ ਨੂੰ ਇਹ ਗੱਲ ਦੱਸੋਗੇ, ਤੁਹਾਡੇ ਮਾਸੜ ਦੇ ਤੁਹਾਡੇ ਚਾਚੇ ਦੀ ਕਰਤੂਤ ਦੇ ਨਾਲ ਇਹ ਲੋਕ ਮਰੇ, ਨਹਿਰੀ ਮੋਰਚੇ ਲੱਗੇ, ਇਹ ਨਹਿਰ ਪੁੱਟੀ ਗਈ, ਬਾਦਲ ਸਾਹਿਬ ਨੇ ਗਦਾਰੀ ਕੀਤੀ ਪੰਜਾਬ ਦੇ ਨਾਲ, ਜਿਹੜੇ ਬਿਕਰਮਜੀਤ ਮਜੀਠੀਆ ਦੇ ਮਾਸੜ ਦੀ ਸੀਗੇ। ਇਹ ਉੱਦਾਂ ਹੀ ਗੱਲਾਂ ਕਰੀ ਜਾਂਦੇ ਆ, ਇੱਥੇ ਜੀ ਕਾਨਫਰੰਸ ਹੋ ਗਈ ਜੀ, ਇੱਥੇ ਆਹ ਹੋ ਗਿਆ ਜੀ, ਇੱਥੇ ਆਹ ਹੋ ਗਿਆ ਜੀ, ਡਰਾਮੇਬਾਜ਼ੀ ਨਾ ਕੋਈ ਗੱਲਾਂ ਬਾਤ। ਸਾਡੀ ਇੱਕ ਤੁਬਕਾ ਬਾਣੀ ਦੀ ਦਿਆਂਗੇ ਜੀ, ਜੋ ਮਰਜ਼ੀ ਹੋ ਜਾਵੇ, ਨਾ ਹੀ ਦੇਣਾ ਨਾ ਮਾਨ ਸਾਹਿਬ ਦੇਣਗੇ, ਇਹ ਤੁਸੀਂ ਨੋਟ ਕਰ।